मजीद इस तरह की वीडियो देखने के लिए हमारे जानी बेस्ट चैनल को सब्सक्राइब करें और बेल आइकन को प्रेस करें ताकि मजीद इस तरह की वीडियो की नोटिफिकेशन आपको टाइम पर मिलती रहे। बिस्मिल्लाहिर्रहमानिर्रहीम, अस्सलाम वालेकुम प्यारे दोस्तों, मेरा नाम है आतिफ शहजाद, आप देख रहे हो जानी बेस्ट चैनल। दोस्तों जी, आज की वीडियो की डेट है 11 मई 2024, दिन है हफ्ते का और लास्ट वीडियो लग रही है जी। हक बाउडरी फार्म की सालम इंटरचेंज, तहसील बलवाल, जिला सरगोधा। तो सालम इंटरचेंज एक गाड़े गावां दा, लेकिन सालम तो लैके अगर कोई सब तो करीब तरीन इन दियां ब्रीडां 40-45-50 लीटर वालियां लैना चाहता है तो सिर्फ 3 किलोमीटर सालम इंटरचेंज तो लैके गुजरात रोड के उत्ते 1 किलोमीटर भी नहीं चलना, गो दे पंप नाल नाला उतर या ठंडा वैसा बाधी है, इंटरचेंज तो 3 किलोमीटर का फासला है। तो हाजी अर्शद महमूद साहब, हक अबाउट डेयरी फार्म विजिट करो। तुहाडे वास्ते अज दी वीडियो च प्योर गर्लैंडो सेंटर च खलोती है माशल जी, उस तो अलावा हैवीवेट फर्स्ट लैक्टेशन सैकंड लैक्टेशन जर्सियां इंपोर्टेंट ब्रीडा के क्रॉस जिद हल्का फुल्का चोलिस्तानी ए जर्सी माशाला जी अज वीडियो विखावे 8 नग 3-3, 2-2, 1-1 का सैट बनाया जी ने, पर एंड नग रोज रोज नहीं लभने। रिक्वेस्ट करा कि वीडियो शुरू तो एंड तक वेखियो, तो जिस ने अज पूरी वीडियो वेख ले इनशाला गां कोई मिस नहीं करन लगा। डिटेल की ने हाजी साहब को हाजी साहब दूरी सलाम अलैकुम जी। वालेकुम सलाम हाजी साहब, आज ते माशा अल्लाह भाई सलाम दूरे नहीं हुंदा। अच्छा जी, शौक तो हुंदा है कि पूरा गल ला के सलाम ले। आज वाकई आज तेरे शौक है ने यार, माशा अल्लाह आज मनाया है। किनिया ला जाने रोज मनाने हां, पर अल्लाह पाक ए वजह जेड़े हीरे नो कदी कदी लभदे रोज नहीं लभदे, रोज अल्लाह रोज देवे, दुआ करनी चाहिए, दुआ करनी चाहिए। किनिया आज ने 8 जानी भाई, पहले तो मेरे सब भाई ने जो ओवरसीज पाकिस्तानी भी हैं, जो पाकिस्तान के भी हैं और इतने की मोहब्बत और शौक करते हैं हक बाउडरी फार्म का विजिट करते हैं, मैं सारे भाइयों का शुक्रगुजार भी हाँ और सारे भाइयों सलाम भी पेश करता माशाल्लाह कि जेडे भरा माशाल्लाह रात के 12 बजे वीडियो देख के तो रात के 3 बजे भी आके फार्म के उत्ते पहुँच जाते हैं, उन्होंने भाइयों की बड़ी मोहब्बत है। उस तो बाद जानी भाई गवा मैदान चो आ जाना है, तो थोड़ी देर तक ब्राह्मण एक रिक्वेस्ट है, जो वीडियो पूरी वेखन शौक पूरा हो गया तो माशाल्लाह कमिट कर जिंदाबाद। सन इस चीज़ की कमी है, बाकी अल्लाह पाक दुआ करते हैं, अल्लाह पाक सारे भाइयों के कारोबार च बरकत पाए, सारे भाइयों के फार्म च बरकत पाए, वो भरा साढ़े वास्ते दुआ कर, असं उन्होंने वास्ते करते हैं। बाकी शौक जड़े ना वो आज तो मैं खेरा 5 साल 7 साल रिकॉर्ड टूट गए, टूट गए रिकॉर्ड तोड़ देने, लाइक शेयर जरूर करो, चलता पहले नंबर की खूबसूरत माशाल्लाह जी लॉट की तरह आई तो हलाउणियां नहीं। बिस्मिल्लाहिर्रहमानिर्रहीम, दोस्तों जी पहला दाना स्क्रीन के उत्ते सामने माशाल्लाह जी हक बाउ डेयरी फार्म, तो अज हाजी अर्शद साहब ने एक बार फिर तो मेले सजा दिते ने जानवरों के, क्वालिटियां लैके आया मजे दियां माशाल्लाह। अज जर्सियां फ्रीजना हर तरह का माल दस्तियाब है, ए फ्रीजियन प्लस जर्सी प्लस चोलिस्तानी दो 3 क्रॉस इहदे च मौजूद ने, ते जिहड़े भरा मेरे आखदे ने ना कि चंगी लैनी है तो दुध चंगा जिहा करे ते इंज थोड़िया जिहा पट्ठियां नाल रज जावे, ऐ ओ शै जे ਹਾਜੀ ਅਰਸ਼ਦ ਅੱਜ ਮਾਸ਼ਾਅੱਲਾ ਜੀ ਪਹਿਲੀ ਗਾਂ ਤੇ ਮਨਾਇਆ ਹਾਜੀ ਸਾਹਿਬ ਜੀ ਜਨਾਬ, ਕਿੰਨੀਆਂ ਅੱਜ ਇੱਕ ਲਾੜ ਪੁੱਠੇ ਚਲਾ ਰਹੇ ਆ ਤੇ ਕੀ ਹਿਸਾਬ ਹੈ ਪਹਿਲੀ ਵਾਰ ਜਿਹੜੀ ਇਹ ਕਿੰਨਵੇਂ ਸੂਏ ਚ ਜਾਨੀ ਬਾਈ, ਪਹਿਲੇ ਨੰਬਰ ਤੇ ਜਨਵਾਰ ਜਿਹੜਾ ਲਾ ਰਹੇ ਆ ਨਾ ਇਹ ਹੀਰਾ ਇਨਸ਼ਾਅੱਲਾ ਤਾਲਾ ਬ੍ਰਾਹਮਣ ਨੇ ਫੈਸਲਾ ਕਰਨਾ ਹੈ ਅੱਜ, ਉਹ ਕੀ ਕਹਿੰਦੇ ਨੇ ਕਿ ਸਾਰੇ ਰਿਕਾਰਡ ਟੁੱਟ ਗਏ ਪੱਕੀਆਂ ਗੱਲਾਂ ਨਹੀਂ, ਇਨਸ਼ਾਅੱਲਾ ਗੱਲਾਂ ਨਾਲ ਨਹੀਂ, ਇਹ ਫੈਸਲਾ ਅੱਜ ਬ੍ਰਾਹਮਣ ਤੇ ਨੇ ਰਿਕਾਰਡ ਤੋੜ ਦਿੱਤੇ, ਰਿਕਾਰਡ ਟੁੱਟ ਗਏ। ਲੋ ਜੀ ਹਾਜੀ ਕਹਿੰਦਾ ਰਿਕਾਰਡ ਅੱਜ ਤੋੜ ਦੇਣੇ ਨੇ, ਪਹਿਲੀ ਵਾਰ ਸਕਰੀਨ ਦੇ ਉੱਤੇ ਮੌਜੂਦ ਹੈ ਹਾਜੀ। ਦੂਜਣ ਜਾਨੀ ਬਾਈ ਗਾਂ ਦੂਜਣ ਹੈ, ਵਾਹ ਇਹ ਦੇਖੇ ਨਾ ਆਏ ਹਾਏ, ਪੂਰੇ ਮਨ ਦਾ ਡਰ ਲਾ ਕੇ ਦੋਵੇ ਗਾਵਾਂ, ਇਹ ਨਹੀਂ ਬਈ ਇੱਕ ਇਹ ਵੇਖੇ ਨਾ ਨਾ ਜੀ ਸਾਲੇ ਗੁੱਲੇ ਸਬਬ ਦੱਸਦੇ ਨੰਬਰ 2 ਕੱਢ ਬਾਈ, ਇੱਕ ਇੱਕ ਕਰਕੇ ਸਾਰੀਆਂ ਵਿਖਾਣੀਆਂ ਨੇ। ਦਾਣਾ ਨੰਬਰ 2 ਵੈੜ, ਇਹ ਵੀ ਮਾਸ਼ਾਅੱਲਾ ਜੀ ਉਸ ਤੋਂ ਵੱਧ ਕੇ ਆ, ਖੂਬਸੂਰਤ ਤੇ ਫੁੱਲ ਵਾਈਟ ਹੈ, ਜਿਹਨੂੰ ਆਖੀਦਾ ਨਾ ਮਾਸ਼ਾਅੱਲਾ ਦੀ ਕੱਟ ਵਾਲਾ ਲਿਬਾਸ ਤੇ ਖੂਬਸੂਰਤੀ ਆਉਣਾ,
ਉਹ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਫਿਰਦਾ ਮੇਰਾ ਭਰਾ ਇੱਕ ਕਰਕੇ। ਅੱਜ ਮਾਸ਼ਾ ਜੀ ਮੇਲੇ ਸੱਜੇ ਜਿਹਦੇ ਇੱਕ ਤੋਂ ਵੱਧ ਕੇ ਇੱਕ ਵੈੜ ਚੰਗੇ ਦੁੱਧ ਵਾਲੀਆਂ ਗਾਵਾਂ ਤੇ ਕੱਚੀਆਂ ਗੱਬਣਾ। ਕੱਚੀ ਤੋਂ ਮੁਰਾਦ ਹੈ ਦਿਹਾੜੇ 10-15-8-10 ਦਿਹਾੜੇ ਜਿਹੜੇ ਨੇ ਨਾ ਉਹ ਨਾਰਮਲ 10 ਦਿਹਾੜੇ ਲੈਣ ਦੀ ਵੈੜ ਕਿ ਤੁਸੀਂ ਲੈ ਜਾਓ ਤੇ ਉਸਨੂੰ ਸਾਂਭੋ ਤੇ ਤਿਆਰ ਕਰਕੇ ਚੰਗੀ ਵੈੜ ਬਣਾ ਲਓ। ਭਾਈ ਸਾਹਿਬ ਇਹਨੂੰ ਵੀ ਜ਼ਰਾ ਚ ਕਰੋ, ਇਹ ਵੀ ਦੂਜਾ ਨੇ ਛਿੱਕੀ ਮੂੰਹ ਚ ਵੇ, ਇਹ ਵੇਖੋ ਨਾ ਦੂਜਾ ਮਾਰਾ ਕੀ ਕਹਿੰਦੇ ਨੇ ਥੱਬਿਆਂ ਦੀਆਂ ਬਰੀਡਾਂ ਕੱਚੀ ਹੈ ਨਹੀਂ, ਥੱਬਿਆਂ ਦੀਆਂ ਬਰੀਡਾਂ ਉਸਨ ਗਈਆਂ ਅੱਜ ਟਾਈਮ ਕਿੰਨਾ ਇਹ ਵੇਖ ਨਾ ਜਾਨੀ ਭਾਈ ਇਹ ਨਹੀਂ ਵੇਖ ਕੇ ਅੱਜ ਸਾਰੀਆਂ ਗਾਵਾਂ ਦੇ ਕੋਲ ਜਿਹੜੀ ਅਰਡਰ ਦੀ ਕੁਆਲਿਟੀ ਹੈ ਨਾ ਦੋਵੇਂ ਇੱਕ ਦੂਜੇ ਤੋਂ ਵੱਧ ਕੇ ਮਾਸ਼ਾ ਦੋ ਤੋਂ ਜੀ ਦਾਣਾ ਨੰਬਰ 3 ਪਰੇ ਨੂੰ ਟੋਰੀ ਆਰਚ ਲਾ ਗਿਆ ਮਾਸ਼ਾਅੱਲਾ। ਇਹ ਜਰਸੀ ਫ੍ਰੀਜ਼ਨ ਮਾਸ਼ਾਅੱਲਾ ਬੜਾ ਪਿਆਰਾ ਟੱਚ, ਚੰਗਾ ਕੱਦ ਬੁੱਤ, ਖੂਬਸੂਰਤੀ ਤੇ ਯੰਗ ਉਮਰ। ਇਹ ਚੀਜ਼ ਵੇਖਿਆ ਕਰੋ ਕਿ ਮੁੱਠਲੇ ਥਣ ਵੀ ਲੈ ਕੇ ਫਿਰਦੀ ਪਈ ਹੈ ਤੇ ਗੁੱਲੇ ਵੀ ਸੋਹਣੇ ਨੇ ਤੇ ਉਹਨਾਂ ਭਰਾਵਾਂ ਲਈ ਅੱਛੀ ਚੀਜ਼ ਹੈ ਜਿਹੜੇ ਆਖਦੇ ਨੇ ਨਾ ਕਿ ਅਸੀਂ ਚੰਗੀ ਦਾ ਸ਼ੌਕ ਕਰਨਾ, ਚੰਗੀ ਪਾਲਣੀ ਹੈ, ਦੋ ਦੀ ਜਾਤ ਇੱਕ ਰੱਖਣੀ ਹੈ ਤੇ ਅੱਜ ਉਹਨਾਂ ਵਾਸਤੇ ਆ ਚੀਜ਼ਾਂ ਖਲੋਤੀਆਂ ਜੇ ਤ੍ਰੈਵੇ ਇਕੱਠੀਆਂ ਕਰ ਇੱਕ ਵਾਰੀ। ਹਾਂਜੀ ਅਰਸ਼ਦ ਜੀ ਜਾਨੇ ਇੱਕ ਇੱਕ ਵੈੜੀ ਮਾਸ਼ਾਅੱਲਾ ਜੀ ਚੰਗੇ ਦੁੱਧ ਵਾਲੀ ਦੱਸਦੀ ਪਈ ਹੈ ਕਿ ਬਰੀਡ ਪੂਰੀ ਹੈ ਜਾਂ ਬਲੱਡ ਲਾਈਨ ਪੂਰੀ ਹੈ ਤੇ ਕੁਆਲਿਟੀ ਪੂਰੀ ਹੈ। ਇਹ ਜਰਸੀ ਦੀ ਜਰਸੀ ਤੇ ਆਣੀ ਭਾਈ ਪਹਿਲੇ ਨੰਬਰ ਦੀ ਵੀਡੀਓ ਤੋਂ ਸਟਾਰਟਿੰਗ ਹੋ ਸੀਗੀ 25 ਪਲੱਸ ਦੇ ਸਟਾਰਟਅਪ 5 ਤੋਂ ਸਟਾਰਟਿੰਗ ਜਿਹੜੀ ਹੈ ਉਹ ਸੀਗੀ ਸ਼ੁਰੂਆਤ 25 ਪਲੱਸ ਦੇ। ਵਾਹ, ਅਗਰ 25 ਪਲੱਸ ਤੋਂ ਲੈ ਕੇ 50 ਪਲੱਸ ਤੱਕ ਰਿਕਾਰਡ ਹੋਇਆ ਹੱਕ ਬਾਉ ਡੇਰੀ ਫਾਰਮ ਦੇ ਉੱਤੇ। ਅੱਛਾ, ਗੱਲਾਂ ਨਾਲ ਨਹੀਂ ਫੋਕਸ ਭਰਾਵਾਂ ਕਰਨਾ ਹੈ ਬਰੀਡ ਤੇ। ਵਾਹ, ਕਿ ਬ੍ਰਾਹਮਣ ਬਰੀਡ ਇੱਥੇ ਮਿਲੀ 50 ਪਲੱਸ ਵਾਲੇ ਪਾਕਿਸਤਾਨ ਦੀ ਬਰੀਡ, ਇਹ ਵੀ ਨਹੀਂ ਇੱਕ ਇੰਪੋਰਟਡ ਹੈ, ਪਾਕਿਸਤਾਨ ਦੀ ਬਰੀਡ ਜਿਹੜੀ ਹੈ ਜੰਪ ਅਲ ਪ੍ਰਦੇਸ਼ ਪਾਕਿਸਤਾਨ ਦੀ ਹੋਸੀ। ਅਗਰ ਹੱਕ ਬਾਉ ਡੇਰੀ ਫਾਰਮ ਦੇ ਉੱਤੇ ਬ੍ਰਾਹਮਣ ਦਾ ਸ਼ੌਕ ਪੂਰਾ ਹੋਇਆ, 50-55 ਲੀਟਰ ਦੀ ਗਾਂ ਮੌਜੂਦਾ ਹੋਈਆਂ ਅੱਜ ਦੀ ਵੀਡੀਓ, ਫਿਰ ਬ੍ਰਾਹਮਣ ਨੇ ਕਮੈਂਟ ਦੇ ਵਿੱਚ ਮਾਸ਼ਾਅੱਲਾ ਲਿਖਿਆ ਅੱਜ ਦੀ ਵੀਡੀਓ ਜ਼ਿੰਦਾਬਾਦ ਹੋ ਗਿਆ ਜੀ। ਵਾਹ, ਕੀ ਕਹਿਣਾ ਹੈ ਜੀ, ਕੀ ਕਹਿਣਾ। ਪਹਿਲੇ ਨੰਬਰ ਉੱਤੇ ਤ੍ਰਾਵੇ ਗਾਵਾਂ ਨਾ, ਤਿੰਨਾਂ ਗਾਵਾਂ ਦਾ ਪੈਕੇਜ ਹੈ। ਪੈਕੇਜ ਜ਼ਿਆਦਾ ਨਹੀਂ ਕਹਿਣਾ, ਕੋਈ ਲੱਖ ਦਾ ਜਾਂ 75,000 ਦਾ ਫੀ ਗਾਂ ਦੇ ਨਾਲ 50,000 ਦਾ ਪੈਕੇਜ ਹੋਇਆ। ਤੇ ਫਿਰ ਬ੍ਰਾਹਮਣ ਵੀਡੀਓ ਦੇ ਵਿੱਚ ਨਾ ਪਹਿਲੇ ਜਨਵਾਰਾਂ ਦੀ ਵੀਡੀਓ ਵੇਖ ਕੇ ਤਾਂ ਮਾਸ਼ਾਅੱਲਾ ਕਮੈਂਟ ਲੱਗਣਾ। ਉਹ ਮੈਂ ਗੱਲ ਹੋਰ ਕੋਈ ਕਮੀ ਨਹੀਂ, ਹੱਕ ਬਾਉ ਰੋਣ ਇੱਕ ਚੀਜ਼ ਦੀ ਕਮੀ ਹੈ ਕਿ ਜਿਹੜੇ ਭਰਾ ਵੀ ਮੇਰੀ ਵੀਡੀਓ ਵੇਖਣ ਨਾ, ਵੀਡੀਓ ਵੇਖ ਕੇ ਤੇ ਮੇਰਾ ਸ਼ੌਕ ਤਾਂ ਪੂਰਾ ਹੈ ਕਿ ਮੇਰੀ ਵੀਡੀਓ ਵੇਖ ਕੇ ਤਾਂ ਮਾਸ਼ਾਅੱਲਾ ਕਮੈਂਟ ਕਰ ਦੇ। ਗੱਲ ਪਿਆਰ ਦੀ ਕਰ। ਗਾਵਾਂ ਦਾ ਰੇਟ ਵੇਖਾਂ ਜਾਂ ਗਾਵਾਂ ਦੀ ਬਰੀਡ ਵੇਖਾਂ ਤਾਂ ਗਾਵਾਂ ਦਾ ਪੁੱਠਾ ਲਾਵਾਂ ਨਾ 6.5 ਲੱਖ ਰੁਪਈਆ, ਤੇ ਫਿਰ ਵੀ ਭਰਾਵਾਂ ਨੇ ਕਹਿਣਾ ਕਿ ਰੇਟ ਬਹੁਤ ਅੱਛਾ। ਅੱਜ ਪੈਕੇਜ ਲਾ ਕੇ ਦੱਸਾਂ, ਨਾ 6.5 ਵੇ ਨਾ ਪੂਰਾ 6 ਵੇ, ਜਿਸ ਭਰਾਵਾਂ ਵਿੱਚ ਚੰਗੀ ਲੱਗੀ 5,75,000 ਦੇ ਪੁੱਠੇ ਤਿੰਨੋਂ ਗਾਵਾਂ ਦੇ ਦੇਣਗੇ। ਤਿੰਨੋਂ ਗਾਵਾਂ ਦਾ ਰੇਟ ਹੈ, ਇੱਕ ਮਿੰਟ ਖਲੋਈ ਮੇਰਾ ਭਰਾ, 5,75,000 ਜੀ। ਇਹ ਤੇ ਹੋ ਗਈ ਸਿਲੈਕਸ਼ਨ, ਠੀਕ ਹੈ। ਜਿਹੜੀ ਕਿਸੇ ਦਾ ਦਿਲ ਕਰੇ ਇੱਕ ਵੈੜ ਵੀ ਚੁੱਕਣੀ ਸੀ ਤਾਂ 5-75 ਦੇ ਚੁੱਕ ਲਵੇ। ਜੇ ਕੋਈ ਭਰਾ ਤ੍ਰੈਵੇ ਇਕੱਠੀਆਂ ਲੈਣਾ ਚਾਹਵੇ ਤੇ ਫਿਰ ਜਿਹੜਾ ਭਰਾ ਲਵੇ ਤ੍ਰੈਵੇ ਇਕੱਠੀਆਂ ਉਹਦੇ ਵਾਸਤੇ 5,60,000 ਵੀ ਨਹੀਂ ਹੋਣਾ। ਦੋ ਤੋਂ ਜੀ ਕੋਈ ਮੇਰਾ ਭਰਾ ਦੋਸਤ ਪਸੰਦ ਕਰੇ, ਨੰਬਰ ਆ ਗਿਆ ਜੀ 1, ਚੈੱਕ ਕਰੋ ਜਰਸੀ 5,60,000, ਨੰਬਰ ਆ ਗਿਆ ਜੀ 2, 5,60,000, ਨੰਬਰ ਆ ਗਿਆ ਜੀ 3, 5,60,000 ਦਾ ਪੁੱਠਾ ਲੱਗ ਗਿਆ ਸਿਲੈਕਸ਼ਨ ਦੇ ਉੱਤੇ। 5-75 ਗੋਲ ਫਿਰਦਾ ਚੱਲ, ਗੋਲ ਨਹੀਂ ਸ਼ੌਕ ਕਰਾ ਬ੍ਰਾਹਮਣ ਇੱਕ ਵਾਰੀ ਆਪਾਂ ਦਾ ਘਰ ਮੇਰੇ ਪੁੱਤ ਹਾਜੀ ਕਹਿੰਦਾ 5,65,000 ਵਾਲੇ ਦਾ ਗੱਲਾਂ ਨਾਲ ਨਹੀਂ ਕਰਨੀ, ਇੱਕ ਵਾਰੀ ਗੱਲ ਲਾਣੀ ਹੈ ਕਿ ਵੀਡੀਓ ਬ੍ਰਾਹਮਣ ਲਾ ਕੇ ਵਿਖਾਣੀ ਹੈ ਤਾਂ ਵੀਡੀਓ ਕਿਵੇਂ ਲੱਗਦੀ ਹੈ ਕਿ ਜਨਵਰ ਦੀ ਬਰੀਡ ਦੇ ਉੱਤੇ ਫੋਕਸ ਹੋਇਆ ਕਿ ਤਿੰਨੋਂ ਗਾਵਾਂ ਗਰਮੀ ਦੇ ਮੌਸਮ ਦੇ ਵਿੱਚ 5+ ਦੁੱਧ ਕਰਨ ਵਾਲੀਆਂ ਤੇ ਵੱਧ ਭਰਾਵਾਂ ਵਾਸਤੇ 50-50,000 ਰੁਪਏ ਦਾ ਪੈਕੇਜ ਕੱਢਦੇ ਯਾਰ। ਦੋਸਤੋ ਜੀ ਅੱਜ ਦੀ ਡੇਟ 'ਚ ਅੱਜ ਦਾ ਰੇਟ 5,60,000 ਫੀ ਪੁੱਠਾ, ਜੇ ਤੁਹਾਨੂੰ ਪਸੰਦ ਆਵੇ ਤਾਂ ਅਜੀ ਨਾਲ ਜਲਦੀ ਰਾਬਤਾ ਕਰ ਦਿਓ। ਸਿੰਗਲ ਸਿਲੈਕਸ਼ਨ ਦਾ ਪੁੱਠਾ ਤਾਂ ਇੱਕ ਤਿੰਨੋਂ ਗਾਵਾਂ ਕੱਢੀਆਂ, ਸਿੰਗਲ ਸਿਲੈਕਸ਼ਨ 5,75,000। ਦੋਸਤੋ ਜੀ 5,75,000 ਸਿੰਗਲ ਸਿਲੈਕਸ਼ਨ ਕੋਈ ਇੱਕ ਚੁੱਗੇ ਤੇ, ਜੇ ਤਿੰਨੋਂ ਲਵੋਗੇ ਤੇ 5,60,000
560,000। ਚਲਦੇ ਦੋਸਤੋ ਜੀ ਦਾਣਾ ਨੰਬਰ ਅੱਜ ਦੀ ਵੀਡੀਓ ਦੇ ਚਾਰ ਗੀਤ ਅਜ਼ਾਨ ਤੋਂ ਬਾਅਦ ਮਾਸ਼ਾ ਜੀ ਦੁਬਾਰਾ ਤੁਹਾਨੂੰ ਬਾਕੀ ਵੀਡੀਓ ਦਿਖਾਉਂਦੇ ਹਾਂ। ਦੋਸਤੋ ਜੀ ਵੀਡੀਓ ਦਾ ਅਗਲਾ ਦਾਣਾ ਆ ਗਿਆ ਸਕਰੀਨ ਦੇ ਉੱਤੇ। ਮਾਸ਼ਾ ਜੀ ਆਖਦੇ ਨੇ ਰੈਡ ਫਰੀਜ਼ੀਆਂ ਲੈਣੀ ਹੈ, ਹੀਫਰ ਲੈਣੀ ਹੈ, ਵੱਛੀ ਲੈਣੀ ਹੈ। ਪਿਆਜ਼ੀ ਅਰਸ਼ਦ ਇਕਬਾਲ ਸਾਹਿਬ ਉਹ ਨੰਬਰ ਵੀ ਲੈ ਗਏ ਨੇ ਮਾਸ਼ਾ ਜੀ ਵੱਛੀ ਦਾ ਕਿ ਸੋਹਣੀ ਪਹਿਲਣ ਵੈਡ ਜਰਸੀ ਰੈਡ ਫਰੀਜ਼ੀਆਂ ਖੂਬਸੂਰਤੀ ਪੂਰੀ ਚੀਜ਼ ਇੱਕ ਵਾਰੀ ਫਿਰਦਾ ਮੁਖਤਾਰ ਬਾਈ ਇੱਕ ਵਾਰੀ ਸੁਣਿਆ ਕੱਢ ਕੇ ਲਿਆ ਵੈਡ ਪੂਰੀ ਬਰਾਵਾਂ ਨੂੰ ਸ਼ੌਕ ਕਰਾਉਣ ਦੇ। ਕਿਆ ਕਹਿਣਾ ਇਹ ਜੇ ਅੱਜ ਅਰਸ਼ਦ ਇਕਬਾਲ ਸਾਹਿਬ ਦਾ ਮਾਸ਼ਾ ਜੀ ਡੇਅਰੀ ਫਾਰਮ ਹੱਕ ਬਾਹੂ ਤੇ ਜਿਵੇਂ ਸੋਹਣਾ ਨਾਂ ਹੈ ਉਂਝ ਮਾਸ਼ਾ ਜੀ ਸੋਹਣੇ ਸੋਹਣੇ ਨਗ ਲੈ ਕੇ ਆਉਂਦੇ ਨੇ, ਪੀਸ ਲੈ ਕੇ ਆਉਂਦੇ ਨੇ ਕਿ ਬਰਾਵਾਂ ਲਈ ਅੱਛੀ ਚੀਜ਼ਾਂ। ਬੱਚੇ ਰੱਖ ਥੱਲੇ ਕੁਆਲਿਟੀ ਵਿਖਾਣੀ ਆ ਜੀ ਸਾਹਿਬ ਇੱਕ ਵਾਰੀ ਕਿ ਮਾਸ਼ਾ ਅੱਲਾ ਇੱਥੇ ਦੇਖ ਪੂਰੀ ਚੀਜ਼ ਨੀ ਕਿੰਨਾ ਕਰ ਰਹੀ ਹੈ ਮੌਕੇ ਤੇ ਜਾਨੀ ਬਾਈ ਗਾਂ ਡਰੀਵਰ ਹੋਈ ਹੈ ਕੱਲ ਸਵੇਰ ਤਿੰਨ ਚਵਾਈਆਂ ਦੋ ਤਿੰਨ ਚਵਾਈਆਂ ਹੋ ਚੁੱਕੀਆਂ ਠੀਕ ਹੈ ਇਸ ਵਕਤ ਵੈੜੀ ਦੇ ਕੋਲ 18-19 ਲੀਟਰ ਬੋਲੀ ਦੀ ਚਵਾਈ ਮੌਕੇ ਦੀ ਮੌਕੇ ਦੀ ਬੱਚਾ ਚੁੱਕ ਲੈ ਇੱਕ ਜਿਹੜੀ ਗਾਂ ਦੀ ਬਰੀਡ ਹੈ ਇਨਸ਼ਾ ਅੱਲਾਹ ਤਾਲਾ ਦੁੱਧ ਕਰਸੀ 25-26 ਲੀਟਰ ਹਾਜ਼ਰ 18-19 ਲੀਟਰ ਬੋਲਾ ਮਾਸ਼ਾ ਅੱਲਾਹ ਨਾਰਾ ਬਿਲਕੁਲ ਇਸ ਵੈੜ ਕੋਲ ਮਾਸ਼ਾ ਫਸਟ ਲੈਕਟੇਸ਼ਨ ਚੋਗੀ ਕੋਲ 18-19 ਲੀਟਰ ਰੈਡ ਫਰੀਜ਼ਨ ਕੋਲ ਕਿਆ ਜੀ ਸਾਹਿਬ ਰੇਟ ਕੀ ਰੇਟ ਪੈਕੇਜ ਭਾਈ ਉਹ ਕਿੰਨੇ ਦਾ ਪੈਕੇਜ ਹੈ ਪਿਆਰ ਮੁਹੱਬਤ ਵਾਲਾ ਰੇਟ ਕਰੀ ਰੇਟ ਦੇਈਏ ਤਾਂ ਬੱਚੀ ਦੇ ਦੀ 5,75,000 ਦੀ ਅੱਛਾ ਲੇਕਿਨ ਅੱਜ ਰੇਟ ਨਹੀਂ ਦੇਣਾ ਭਰਾਵਾਂ ਨੇ ਦੱਸਿਆ ਨਹੀਂ ਕਿ ਰੇਟ ਵੀ ਇੰਝ ਦੇਣੇ ਨਾ ਕਿ ਇਨਸ਼ਾਅੱਲਾ ਤਾਲਾ ਭਰਾਵਾਂ ਦਾ ਦਿਲ ਖੁਸ਼ ਹੋਵੇ ਲੈਣੇ ਦੇਣੇ ਵਾਲੀ ਗੱਲ ਕਰਨੀ ਜਿਸ ਭਰਾ ਨੇ ਪਹਿਲੀਆਂ 3 ਚੁਕਣੀਆਂ ਨਾ ਉਸ ਹਕੀਕਤ ਵਾਲੀ ਗੱਲ ਹੈ ਕਿ ਪੂਰੀ ਗਰਮੀ ਦੁਆਵਾਂ ਦੇਣੀਆਂ ਨੇ ਪੂਰੀ ਗਰਮੀ ਦੀ ਵੇਖ ਕੇ ਆਖਣਾ ਕਿ ਵਾਕਈ ਕੁਛ ਉਸ ਚੌਥੀ ਵੀ ਨਾਲ ਚੁੱਕ ਲੈਣੀ ਹੈ ਕਿੰਨੇ ਦੀ 5,10,000 ਦੀ 5-10 5-10 ਕੋਈ ਵਰਗ ਨਹੀਂ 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 ਜਾਨੀ ਬਿਲਕੁਲ ਕੋਈ ਬਰਗਨਿੰਗ ਨਹੀਂ ਕੋਈ ਅੱਜ ਅੱਜ ਬਟਰ ਰੇਟ ਕਰ ਦਿੱਤੇ ਬਟਰ ਰੇਟ ਮੇਰਾ ਦਿਲ ਹੈ ਇਨਸਾ ਤਰੋੜੀ ਦਾ ਇੱਕ ਵੈਟ ਦਾ ਤਰੋੜ ਛੱਡ ਪੂਰੀ 4,95,000 ਮੂੰਹ ਚੋਗੀ ਵੈਟ ਫਸਟ ਲੈਕਟੇਸ਼ਨ 18-19 ਲੀਟਰ ਦੀ ਚਵਾਈ ਨਾਲ ਇਹਨੂੰ ਕਹਿੰਦੇ ਜੀ ਹਾਜੀ ਅਰਸ਼ਦ ਸਾਹਿਬ ਲੈ ਚਲੋ ਜੀ ਮੁਖਤਾਰ ਸਾਹਿਬ ਦਾਣਾ ਨੰਬਰ ਸੀ ਮਾਸ਼ਾ ਜੀ 4 ਕਿਸੇ ਦੋਸਤ ਬਰਾਂ ਨੂੰ ਆਵੇ ਪਸੰਦ ਰਾਬਤਾ ਕਰੇ ਚਲ ਤੱਕ ਲੈ ਦਾਣੇ ਲੋ ਜੀ ਦੋਸਤੋ ਮਾਸ਼ਾਅੱਲਾ ਜੀ ਮਾਸ਼ਾਅੱਲਾ ਅੱਜ ਹਾਜੀ ਅਰਸ਼ਦ ਇਕਬਾਲ ਸਾਹਿਬ ਵਾਕਈ ਨੰਬਰ ਲੈ ਗਏ ਨੇ ਮਾਸ਼ਾਅੱਲਾ ਅੱਜ ਹਾਜੀ ਨੇ ਰਿਕਾਰਡ ਬਣਾ ਕੇ ਦੱਸ ਛੱਡੇ ਕਿ ਦੋਸਤ ਬਾਈ ਬੜੀ ਆਖਦੇ ਸੀ ਕਿ ਅਸੀਂ ਕੋਈ ਚੰਗੀ ਗਰਲੈਂਡੋ ਢੂੰਡਣੀ ਹੈ ਸਾਨੂੰ ਕੋਈ ਚੰਗੀ ਗਰਲੈਂਡੋ ਲੱਭ ਜਾਵੇ ਤੇ ਗਰਲੈਂਡੋ ਲੈ ਆਉਣੀ ਹੈ ਅੱਜ ਅਰਸ਼ਦ ਇਕਬਾਲ ਸਾਹਿਬ ਨੇ ਮਾਸ਼ਾਅੱਲਾ ਜੀ ਗਰਲੈਂਡੋ ਦੇ ਰਿਕਾਰਡ ਵੀ ਤਰੋੜ ਛੱਡੇ ਨੇ ਇੰਜ ਦੀ ਗਰਲੈਂਡੋ ਰੋਜ਼ ਰੋਜ਼ ਨਹੀਂ ਜੇ ਲੱਭਦੀ ਮਾਸ਼ਾਅੱਲਾ ਜੀ ਮਾਸ਼ਾਅੱਲਾ ਅਜੇ ਅਰਸ਼ਦ ਸਾਹਿਬ ਗਰਲੈਂਡੋ ਗਰਲੈਂਡੋ ਆਦੇ ਆਓ ਅੱਜ ਲੰਬੀ ਜੀ ਹੈ ਡੱਕ ਕੇ ਇੱਕ ਵਾਰੀ ਫੈਸਲੇ ਇੱਥੇ ਰੱਖੀ ਇੱਕ ਵਾਰੀ ਵਿਖਾ ਕੇ ਉਹ ਮਾਸ਼ਾਅੱਲਾ ਜੀ ਮਾਸ਼ਾਅੱਲਾ ਇੱਥੇ ਜੇ ਅਗਰ ਕਿਸੇ ਭਰਾ ਦਾ ਦਿਲ ਖੁਸ਼ ਹੋਇਆ ਹੋਵੇ ਤੇ ਹਾਜੀ ਅਰਸ਼ਦ ਇਕਬਾਲ ਸਾਹਿਬ ਨੂੰ ਬੈਲ ਮਾਰ ਕੇ ਇੱਕ ਵਾਰੀ ਸ਼ੁਕਰੀਆ ਅਦਾ ਜ਼ਰੂਰ ਕਰਿਓ ਕਿ ਵਾਕਈ ਹਾਜੀ ਤੂੰ ਗਾਂ ਲਿਆਂਦੀ ਹੈ ਯਾਰ ਗਾਂ ਨਹੀਂ ਗਾਂ ਦਾ ਬੱਚਾ ਲਿਆਂਦਾ ਹਾਜੀ ਨਸਲ ਤੇ ਉਹਨਾਂ ਭਾਈਆਂ ਦੀ ਮੁਹੱਬਤ ਹੈ ਬੱਚੀ ਜੀ ਬੱਚੀ ਉਹ ਤੇਰੀ ਹੈ ਬੱਚੀ ਵੀ ਥੋੜੀ ਜਿਹੀ ਤਰਾਸ ਹੈ ਗਰਲੈਂਡੋ ਨਾਲ ਹੀ ਲੇਕਿਨ ਅੱਛਾ ਬੱਚੇ ਹਾਜੀ ਇਹ ਜਿਹੜੀ ਚੀਜ਼ ਨਹੀਂ ਇਹ ਨਸੀਬਾਂ ਜੀ ਨਸੀਬਾਂ ਬਾਲਿਆਂ ਮੁਕਦਰਾਂ ਹੈ ਮੇਰੀ ਗਾਂ ਜਿਸ ਭਾਈ ਦੇ ਕੋਲ ਵੀ ਗਈ ਅਗਰ ਇਹ ਗਾਂ ਦੁੱਧ 50 ਲੀਟਰ ਨਹੀਂ ਕਰਦੀ ਨਾ ਤੇ ਫਿਰ ਮੈਂ ਭਾਈਆਂ ਕੋਲ ਮਦਦ ਕਰਾਂ ਜੀ ਅਸ਼ੇਰਾ ਇਹ ਗਾਂ ਜੀ ਇੱਕ ਨਹੀਂ
ਇੱਕ ਨਹੀਂ ਜਾਂ ਦੋ ਨਹੀਂ, ਤਿੰਨਾਂ ਦਾ ਸ਼ੌਕ ਹੋਏਗਾ ਨੰਬਰ ਲੈ ਗਏ ਹੋ ਹਾਜੀ ਸਾਹਿਬ, ਨੰਬਰ ਲੈ ਗਏ ਹੋ, ਵਾਕਈ ਨੰਬਰ ਲੈ ਗਏ ਹੋ। ਦਾਣਾ ਨੰਬਰ ਦੋ ਜੀ, ਇਸੀ ਲਾਟ ਦਾ ਦਾਣਾ ਨੰਬਰ ਦੋ। ਜਾਨੀ ਭਾਈ ਮੈਂ ਤੈਨੂੰ ਦੱਸਦਾ ਕਿ ਮੇਰਾ ਕੋਈ ਕਿਸ ਤਰ੍ਹਾਂ ਮੁਕਾਬਲਾ ਨਹੀਂ, ਕੋਈ ਮੇਰੀ ਹਿੱਟ ਨਹੀਂ, ਕੋਈ ਹਿੱਟ ਨਹੀਂ, ਕੋਈ ਮੁਕਾਬਲਾ ਨਹੀਂ, ਹਿੱਟ ਨਹੀਂ, ਕੋਈ ਮੁਕਾਬਲਾ ਨਹੀਂ। ਕਿ ਅਗਰ ਭਰਾਵਾਂ ਨਾਲ ਪੂਰੀ ਡਿਵੀਜ਼ਨ ਦੇ ਵਿੱਚ ਵੀਡੀਓ ਚੈੱਕ ਕਰਕੇ ਹਰ ਭਰਾ ਦੀ ਵੀਡੀਓ ਵੇਖਣ, ਸਾਡੇ ਤੋਂ ਸਾਰੇ ਭਰਾ ਚੰਗੇ ਨੇ, ਅਸੀਂ ਆਪਣੇ ਤੋਂ ਚੰਗਾ ਸਮਝਦੇ ਹਾਂ ਹਰ ਭਾਈ, ਮਾਸ਼ਾਅੱਲਾ। ਲੇਕਿਨ ਇਹ ਕਿ ਆਪਣੇ ਸ਼ੌਕ ਹੈ ਕਿ ਆਪਣੇ ਫਾਰਮ ਦੇ ਉੱਤੇ ਬਲੱਡ ਪਾਕਿਸਤਾਨ ਦੀ ਬਰੀਡ ਉਹ ਲਿਆ ਕੇ ਦੇਣੀ ਤੂੰ 50 ਕਿਲੋ ਕਰੇ, ਜ਼ਿੰਦਾਬਾਦ। ਇਹਨੂੰ ਕਹਿੰਦੇ ਜੀ ਹਾਜੀ ਅਰਸ਼ਦ ਇਕਬਾਲ ਸਾਹਿਬ, ਮਾਸ਼ਾਅੱਲਾ। ਦਾਣਾ ਨੰਬਰ ਇਸੇ ਲਾਟ ਦਾ ਦੋ ਡਿਲੀਵਰ ਹੋਈਗਾ, ਇਹਦੇ ਪਿੱਛੇ ਵੀ ਵੱਛੀ ਮਾਸ਼ਾਅੱਲਾ, ਦੋਵੇਂ ਹੀਰੇ ਦੋਵਾਂ ਦੇ ਥੱਲੇ ਵੱਛੀਆਂ, ਪਰ ਗੱਲ ਇੱਥੇ ਨਹੀਂ ਮੁੱਕਦੀ ਹਾਜੀ। ਇਹਦਾ ਦਾਣਾ ਨੰਬਰ 3 ਲਿਆ ਇੱਕ ਵਾਰੀ, ਉਹਦਾ ਸ਼ੌਕ ਵੀ ਕਰਾ। ਲੇਕਿਨ ਯਾਰ ਮੇਰਾ ਦਿਲ ਫਿਰ ਇੱਕ ਵਾਰੀ ਆਦਾ ਕਿ ਮੈਂ ਤੁਹਾਨੂੰ ਇੱਥੇ ਦਾ ਸ਼ੌਕ ਕਰਾਵਾਂ। ਆਹ ਇੱਥੇ ਮਾਸ਼ਾਅੱਲਾ ਜੀ, ਮਾਸ਼ਾਅੱਲਾ, ਇੱਕ ਨਹੀਂ ਦੋ ਨਹੀਂ, ਇਸੀ ਲਾਟ ਦਾ ਹੀਰਾ ਨੰਬਰ ਆ ਗਿਆ ਜੀ 3, ਐਂਡ ਫਿਰਦਾ ਸੋਹਣਾ। ਓ ਮਾਸ਼ਾਅੱਲਾ ਜੀ, ਮਾਸ਼ਾਅੱਲਾ ਜੀ, ਅੱਜ ਖੈਰ ਹੀ ਬਾਜਾਨੀ ਭਾਈ, ਇਹ ਉਹਦੀ ਜ਼ਾਤ ਦਾ ਕਰਮ ਹੈ, ਬਿਲਕੁਲ ਹੈ ਜੀ, ਕੋਈ ਜ਼ਾਤ ਦਾ ਕਰਮ ਹੈ ਮੇਰੀ, ਕੋਈ ਵੇਖੇ ਨਾ ਸਾਡੀ ਕੀ ਬੁਕਤ ਹੈ, ਕੋਈ ਕੋਈ ਸ਼ੱਕ ਨਹੀਂ ਦੇ ਚ, ਕੋਈ ਸ਼ੱਕ ਜ਼ਾਤ ਦਾ ਲੱਖ ਲੱਖ ਸ਼ੁਕਰ ਅਦਾ ਕਰਨਾ ਚਾਹੀਦਾ, ਮਨਾ ਛੜੀ ਮਾਸ਼ਾਅੱਲਾ, ਅੱਲਾਹ ਪਾਕ ਨਜ਼ਰੇ ਬਾਤ ਤੋਂ ਬਚਾਵੇ, ਆਮੀਨ ਭਾਈ ਸਮਝ। ਇਨਸ਼ਾਅੱਲਾ ਤਾਲਾ ਜਿਹੜੇ ਭਰਾ ਬਾਹਰ ਬੈਠੇ ਨਾ, ਅਸੀਂ ਉਹਨਾਂ ਭਰਾਈਆਂ ਦੀ ਦਾਤ ਦਿੰਦੇ ਹਾਂ, ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਜਿਹੜੇ ਸੰਚ ਲਾ ਰਹੇ ਹਾਜੀ। ਇਹ ਜੋੜਾ ਲੱਗਾ ਖਲੋਤੇ ਕਰ ਵੇਖੇ ਨਾ, ਆ ਯਾਰ ਕਿਆ ਕਰਨ, ਤੇ ਨਾਲ ਇੱਕ ਵਾਈਟ ਕਲਰ ਦੀ ਹੀਰ, ਇੱਥੇ ਸੈਂਟਰ ਖਲੋਣੀ, ਗੱਲ ਮੁਗਾਣੀ ਇੱਥੇ ਖਲੋ ਕੇ, ਐ ਤੇਰੀਆਂ, ਚੈੱਕ ਆਊਟ ਕਰੋ ਜੀ। ਜਾਨੀ ਭਾਈ ਮੈਂ ਤੇ ਹਕੀਕਤ ਵਾਲੀ ਗੱਲ ਏ, ਮੈਂ ਸਾਰਿਆਂ ਭਾਈਆਂ ਦਾ ਨਾ ਬਹੁਤ ਸ਼ੁਕਰਗੁਜ਼ਾਰ। ਕਿਉਂ ਨਹੀਂ ਜੀ, ਕਿਉਂ ਨਹੀਂ, ਸਭ ਤੋਂ ਵੱਡੀ ਗੱਲ ਇਹ ਕਿ ਭਾਈਆਂ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਹੈ ਕਿ ਜਾਨਵਰ ਤੇ ਅੱਲਾ ਪਾਕ ਦਿੰਦਾ ਨੇ ਵਜ੍ਹਾ, ਇੱਜ਼ਤ ਦੇਣ ਵਾਲਾ ਵੀ ਅੱਲਾ ਦੀ ਜ਼ਾਤ, ਅੱਲਾ ਦੀ ਜ਼ਾਤ, ਕੋਈ ਠੀਕ ਹੈ, ਕੋਈ ਸਾਡੀ ਕਮਾਲ ਨਹੀਂ ਹੈ। ਲੇਕਿਨ ਇਹ ਕਿ ਸਿਰਫ ਇਨਸਾਨ ਦੀ ਨੀਅਤ ਠੀਕ ਹੋਣੀ ਚਾਹੀਦੀ ਹੈ, ਆਪਣਾ ਮਿਆਰ ਜਿਹੜਾ ਉਹ ਅੱਛਾ ਹੋਣਾ ਚਾਹੀਦਾ, ਇਹ ਵਨ ਰੱਖੋ, ਇਹ ਵਨ ਮਿਆਰ, ਇਹ ਵਨ ਮਿਆਰ, ਇਹ ਵਨ ਰੱਖਣਾ। ਬਾਕੀ ਇਹ ਦੋ ਦਿਨ ਪਹਿਲੇ ਵੀਡੀਓ ਲਾਈ ਹੈ ਭਾਈ ਇਮਰਾਨ ਸਾਹਿਬ ਨੂੰ, ਗੁੱਜਰ ਖਾਨ ਦੇ ਇੰਗਲੈਂਡ ਹੁੰਦੇ ਨੇ, ਵਾਹ, ਇੱਕ ਭਾਈ ਜਿਹੜਾ ਇੰਗਲੈਂਡ ਹੈ, ਇੱਕ ਜਿਹੜਾ ਮੇਰੇ ਕੋਲ ਕਿਸੇ ਹੋਰ ਯੂਰਪ ਕੰਟਰੀ ਵਿੱਚ, ਵਾਹ, ਉਹਨਾਂ ਇੱਕ ਫਾਰਮ ਬਣਾਇਆ ਗੁੱਜਰ ਖਾਨ ਦੇ ਵਿੱਚ, ਵਾਹ, ਉਹਨਾਂ ਉੱਥੇ ਬਹਿ ਕੇ ਰਾਤ ਦੇ 1 ਵਜੇ ਮੈਂ ਤੋਂ ਗਾਵਾਂ ਲਈਆਂ ਨਾਲ ਲੈਣ, ਮਾਸ਼ਾਅੱਲਾ। ਕੱਲ ਉਹਨਾਂ ਭਾਈ ਆਇਆ ਇੱਥੇ ਮੌਕੇ ਤੇ ਚੁਆਈ ਕਰਕੇ ਥੱਲੀ ਕਰਕੇ ਤੇ ਫਿਰ ਮਾਲ ਲੋਡ ਕੀਤਾ, ਕੱਢੋ ਜੀ ਇੱਕ ਇੱਕ ਬਾਰ ਕੱਢੋ ਹਾਜੀ ਸਾਹਿਬ ਦੀ ਅੱਜ ਦੀ ਵੀਡੀਓ ਦੇ। ਮਾਸ਼ਾਅੱਲਾ ਜੀ, ਲਾਸਟ ਜਾਨਵਰ 3 ਹੀ ਰਹੇ, ਜਿਵੇਂ ਪਹਿਲੀਆਂ 3 ਲਾਈਆਂ ਨਾ, ਇੰਜ ਇਹ 3 ਚ ਨੰਬਰ 1 ਜਾ ਰਿਹਾ ਜੀ, ਵੇਖਦੇ ਆ ਜਾਣਾ ਕੋਈ ਸ਼ੌਕ ਕਰਨਾ ਜੀ। ਜਾਨੀ ਭਾਈ ਇੱਕ ਮਿੰਟ ਤੇ ਲਾਇਆ ਕੈਮਰਾ, ਕੱਲੀ ਦਾ ਸ਼ੌਕ ਆ ਗਿਆ ਜੀ, ਆ ਗਿਆ, ਕਿਉਂ ਨਹੀਂ ਸਭ, ਕਿਉਂ ਨਹੀਂ। ਜਾਨੀ ਭਾਈ ਅੱਲਾਹ ਪਾਕ ਦੀ ਕਰੇ ਜ਼ਿੰਦਗੀ, ਗਾਂ ਮੇਰੀ ਅਜੇ ਧੜੇ ਲੈਂਦੀ ਹੈ 12, ਐ ਵੇਖੋ 10 ਤੋਂ 12 ਦਿਨ ਗਾਂ ਅਜੇ ਲੈਂਦੀ ਹੈ। ਇਨਸ਼ਾਅੱਲਾ ਜਿਸ ਭਾਈ ਦੇ ਫਾਰਮ ਦੇ ਵਿੱਚ ਵੀ ਗਈ ਨਾ, ਤਰੀਕ ਡੇਟ ਚੈੱਕ ਕਰ ਲੈਣੀ ਹੈ, 5 ਦਿਹਾੜੇ ਗਾਂ ਪਹਿਲੇ ਚੁਆਈ ਕਰਾ ਗਈ ਤੇ ਫਿਰ ਸਮਝਿਆ ਕਿ ਹੱਕ ਬਾਹ ਫਾਰਮ ਤੇ ਬਰੀਡ ਮਿਲਦੀ ਹੈ, ਕਿ 5 ਦਿਹਾੜੇ ਪਹਿਲੇ ਚੁਆਈ ਨਾ ਕਰਾਵੇ ਤਾਂ ਫਿਰ ਜਹਾਂ ਲੋਕਲ ਹੀ ਆਏ, ਜਿਵੇਂ ਲੋਕਲ ਹੀ ਆਏ, ਲੋਕਲ ਹੀ ਹੋਣੀ ਗੱਲਾਂ ਹਜੀ ਪੱਕੀਆਂ ਖਰੀਆਂ ਕਰਦਾ, ਚੈਲੇਂਜਿੰਗ ਗੱਲਾਂ ਕਰਦਾ ਕਿ ਕਿਸੇ ਬਰਾਤ ਦਿਲ ਕਰੇ ਤੇ ਮੌਕੇ ਤੇ ਆਵੇ, 5-5 ਦਿਨ ਪਹਿਲ ਮੇਰੀਆਂ ਵਾੜਾ ਚੁਆਈ ਕਰਾਸਨ ਜੀ, ਇਹ ਆਰਡਰ ਹੋਵਨ, ਇਹ ਥੱਬੇ ਹੋਵਨ, ਤਾਂ ਫਿਰ ਹੋਰ ਕੀ ਚਾਹੀਦਾ। ਲਾਸਟ ਦੇ ਜਾਨਵਰ ਹੁਣ ਐਂਡ ਤੇ ਗੱਲ ਰਹਿ ਜਾਣੀ ਹਜੀ ਕੋਲ ਰੇਟਾਂ ਦੀ, ਤੇ ਕੋਸ਼ਿਸ਼ ਕਰਾਂਗੇ ਇਨਸ਼ਾਅੱਲਾ ਤਾਲਾ ਜਿਤਨਾ ਜਾਇਜ਼ ਹੋ ਸਕੇ ਉਤਰੀਆਂ ਮੁਹੱਬਤਾਂ ਕਰਾਂਗੇ। ਕੀ ਗੱਲ ਹੈ, ਤੂੰ ਗੱਲ ਕਰਦਾ ਬਾਰ ਬਾਰ ਰੇਟਾਂ ਦੀ, ਇੱਥੇ ਆ, ਇਹ ਵਜੀਆਂ ਚੀਜ਼ਾਂ ਜਿਹੜੀਆਂ ਨਾ, ਉਹ ਕੀ ਕਹਿੰਦੇ, ਬਸ ਸੋਨਾ ਜਿਹੜਾ ਹੈ ਨਾ, 20 ਕੈਰਟ ਵੀ ਸੋਨੇਗੇ, 21 ਕੈਰਟ ਵੀ ਸੋਨੇਗੇ ਤੇ 22 ਵੀ ਸੋਨਾ ਹੀ ਹੈ, ਤੇਰੀਆਂ ਇੰਜ ਹੀ ਗੱਲ ਹੈ। ਤੇ ਮੇਰਾ ਖਿਆਲ ਇਹ ਲੱਗਦਾ ਕਿ ਹੁਣੇ 25 ਕੈਰਟ ਹੈ,
ਬਾਈ ਵਾਲੀ ਗੱਲ ਨਹੀਂ ਹੋਣੀ। ਇਹ ਇਹ ਸ਼ਮਾ ਜਿਹੜੀ ਸਾਹਮਣੇ ਇਹ ਜੀ ਸਾਹਮਣੇ ਆਈਆਂ। ਅੱਜ ਮੁਹੱਬਤ ਕੀ ਆ ਜੀ ਜਾਨੀ? ਕਦੀ ਕੀ ਗੱਲ ਹੈ? ਰੇਟ ਛੁਪਾਉਣ ਦਾ ਮੈਂ ਕੋਈ ਸ਼ੌਕੀ ਨਹੀਂ ਆ, ਤਾਂ ਮੈਂ ਕੋਈ ਰੇਟ ਕੋ 20-20 ਲੱਖ ਰੁਪਏ ਡਿਮਾਂਡ ਕਰਨੀ। ਸਿਰਫ ਇਹ ਵੇਖ ਜਾਨਵਰ ਬਹੁਤ ਅੱਛੇ ਨੇ, ਅੱਲਾਹ ਪਾਕ ਨਜ਼ਰ ਵੱਧ ਤੋਂ ਬਚਾਵੇ। ਅਸਾਂ ਜਿਸ ਟਾਈਮ ਰੇਟ ਮੰਗਣਾ ਨਾ, ਕੋਈ ਭਰਾ ਐਸੇ ਹੁੰਦੇ ਨਾ, ਉਹਨਾਂ ਨੂੰ ਸ਼ੌਕ ਹੁੰਦਾ ਚੰਗੀ ਗਾਂ ਲੈਣ ਦਾ। ਜਦੋਂ ਰੇਟ ਚੈੱਕ ਕਰਨਾ ਉਹਨਾਂ ਨੂੰ ਹੋ ਸਕਦਾ ਯਾਰਾ ਬਹਾਜੀ ਦਾ ਰੇਟ ਬਹੁਤ ਤੇਜ਼ ਹੈ, ਇਹਨਾਂ ਦੇ ਰੇਟ ਕਿਸਾਨ ਨੇ ਵੇਖਣਾ। ਇਹ ਗੱਲ ਹੈ, ਰਾਮਨ ਚਾਹੀਦਾ ਗਰਮੀ ਦੇ ਸੀਜ਼ਨ ਵਿੱਚ ਦੁੱਧ 50-50 ਲੀਟਰ ਸਾਹਮਣੇ ਲਾਓ। ਠੀਕ ਹੈ ਜੀ, ਜਿਨ੍ਹਾਂ ਨੇ ਮਾਸ਼ਾਅੱਲਾ ਜੀ 50 ਲੀਟਰ ਲੈਣਾ ਉਹਨਾਂ ਨੇ ਆਖਣਾ ਹਾਈ ਸਾਹਿਬ ਲੋਡ ਕਰਾਓ ਜੀ, ਅਕਾਊਂਟ ਕਰ ਲਓ। ਠੀਕ ਹੈ, ਇਹ ਚੀਜ਼ਾਂ ਨੇ ਮਾਸ਼ਾਅੱਲਾ ਮੇਰੀ ਗੱਲ ਤੇ ਨਹੀਂ ਗਾਵਾਂ ਲੈਣੀ, ਇੱਕ ਹੋਰ ਵੀ ਗੱਲ ਹੈ ਜੀ ਜੀ, ਪਰ ਮੇਰੀ ਗੱਲ ਤੇ ਭਰਾ ਗਾਵਾਂ ਲੈਣ, ਜਿਹੜਾ ਭਰਾ ਵੀ ਪਾਕਿਸਤਾਨ ਦੇ ਵਿੱਚ ਸ਼ੋਅ ਕਰਦਾ ਹੈ ਨਾ, ਪਾਕਿਸਤਾਨ ਦੇ ਵਿੱਚ ਅੱਛੀ ਚੀਜ਼। ਮੇਰੀ ਇੱਕ ਹੀ ਗੱਲ ਹੈ ਕਿ ਮੇਰੀ ਵੀਡੀਓ ਦਾ ਜਿਹੜਾ ਭਰਾ ਸ਼ੋਅ ਕਰਦਾ ਪਾਕਿਸਤਾਨ ਦੇ ਵਿੱਚ ਜਾਨਵਰ ਲੈਣ ਦਾ, ਉਹਨਾਂ ਵਾਸਤੇ ਗੁਜ਼ਾਰਿਸ਼ ਹੈ ਕਿ ਮੇਰੇ ਮੌਕੇ ਤੇ ਆ ਕੇ ਮੇਰੇ ਜਾਨਵਰ ਵੇਖ ਵੇਖ ਕੇ ਲੈ ਜਾਣੇ। ਸਿਆਜ ਦੀ ਖੂਬਸੂਰਤ ਵੀਡੀਓ ਹੱਕ ਪਾਉਦੇ ਨਹੀਂ, ਜਾਨਵਰਾਂ ਦੀ ਹਾਈਟ ਕੁਆਲਿਟੀ ਕੁਆਲਿਟੀ ਬਰੀਡ ਪੂਰੀ ਹੋਵੇ ਤੇ ਫਿਰ ਦਿਲ ਖੁਸ਼ ਹੋ। ਮਾਸ਼ਾਅੱਲਾ ਮਾਸ਼ਾਅੱਲਾ, ਮੇਰੇ ਜਾਨਵਰ ਆਨ ਲੈਣ ਲੈਂਦੇ ਨੇ ਬਾਹਰ ਦੇ ਮੁਲਕ, ਯੂਰਪ ਕੰਟਰੀ ਅਰਬ ਕੰਟਰੀ ਬਹਿ ਕੇ, ਉਹਨਾਂ ਭਾਈਆਂ ਦਾ ਵੀ ਬਹੁਤ ਸ਼ੁਕਰੀਆ। ਲੇਕਿਨ ਉਹਨਾਂ ਦੇ ਫਾਰਮ ਦੇ ਵਿੱਚ ਜਾਨਵਰ ਜਾਵੇ, ਮੇਰੇ ਜਾਨਵਰ ਦੇ ਵਿੱਚ ਨੁਕਸ ਹੋਵੇ ਕੋਈ ਕਿਸੇ ਕਿਸਮ ਦਾ। ਜਵਾਬਦਾਰੀ ਦੋਵੇਂ ਯਾਦ ਰੱਖਿਓ, ਖੁਸ਼ ਹੋ ਸਾਰੇ ਭਰਾ, ਪਾਕਿਸਤਾਨ ਜ਼ਿੰਦਾਬਾਦ।